ਤੇ ਦਿੱਲੀ ਅਤੇ ਹਰਿਆਣਾ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਵਿੱਚ ਗਠਬੰਧਨ ਤੇ ਦੁਵਿਧਾ ਸਥਿਤੀ ਬਰਕਰਾਰ। ਇਸ ਦੌਰਾਨ ਆਮ ਆਦਮੀ ਪਾਰਟੀ ਨੇ ਹਰਿਆਣਾ ਵਿੱਚ ਜਨ ਨਾਇਕ ਜਨਤਾ ਪਾਰਟੀ ਯਾਨੀ ਕਿ JJP ਨਾਲ ਗਠਬੰਧਨ ਕਰਨ ਦਾ ਫੈਸਲਾ ਕੀਤਾ। ਸੂਤਰਾਂ ਮੁਤਾਬਕ ਆਪ ਅਤੇ JJP ਹਰਿਆਣਾ ਵਿੱਚ ਸਾਰੀਆਂ 10 ਸੀਟਾਂ ਤੇ ਮਿਲ ਕੇ ਚੋਣ ਲੜੇਗੀ। ਖ਼ਬਰਾਂ ਨੇ ਕਿ ਆਮ ਆਦਮੀ ਪਾਰਟੀ ਕੁੱਲ 10 ਵਿੱਚੋਂ 4 ਸੀਟਾਂ ਫਰੀਦਾਬਾਦ, ਗੁੜਗਾਓਂ, ਕਰਨਾਲ ਅਤੇ ਅੰਬਾਲਾ ਵਿੱਚ ਚੋਣ ਲੜਨਾ ਚਾਹੁੰਦੀ ਹੈ, ਪਰ JJP ਉਹਨਾਂ ਨੂੰ 3 ਸੀਟਾਂ ਦੇਣ ਲਈ ਤਿਆਰ ਹੈ। ਹਰਿਆਣਾ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿੱਚ ਗਠਬੰਧਨ ਨੂੰ ਲੈ ਕੇ ਗੱਲਬਾਤ ਨਾਕਾਮਯਾਬ ਰਹੀ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਕਦਮ ਚੁੱਕਿਆ। ਹਰਿਆਣਾ ਵਿੱਚ 10 ਲੋਕ ਸਭਾ ਸੀਟਾਂ ਤੇ 6ਵੇਂ ਗੇੜ ਵਿੱਚ ਯਾਨੀ ਕਿ 12 ਮਈ ਨੂੰ ਚੋਣਾਂ ਹੋਣਗੀਆਂ।